ਕਾਵਾਂ ਦੀ ਕੋਈ ਵੀ ਵੈਲਿਊ ਨਹੀਂ ਸਮਝਦਾ, ਪਰ ਕਾਂ ਸਭ ਤੋਂ ਇੰਟੈਲੀਜੈਂਟ ਪੰਛੀਆਂ ਵਿੱਚ ਇੱਕ ਹੁੰਦਾ ਗਾ। ਇਹਦੀ ਇੰਟੈਲੀਜੈਂਸ ਨੂੰ 7-8 ਸਾਲ ਦੇ ਜਵਾਕ ਨਾਲ ਕੰਪੇਅਰ ਕੀਤਾ ਜਾਂਦਾ ਤੇ ਤੁਸੀਂ ਵੀ ਇਹ ਨੋਟਿਸ ਕੀਤਾ ਹੋਊ ਕਿ ਕਾਂ ਆਪਣੇ ਆਸ-ਪਾਸ ਦੇ ਮਾਹੌਲ ਨੂੰ ਲੈ ਕੇ ਬਹੁਤ ਚੁਕੰਨੇ ਰਹਿੰਦੇ ਆ। ਕਈ ਵਾਰ ਤਾਂ ਕਾਂ ਦੂਜੇ ਜਾਨਵਰਾਂ ਦੀ ਹੈਲਪ ਕਰਦੇ ਵੀ ਦੇਖੇ ਗਏ ਆ, ਪਰ ਇਹ ਕਾਂ ਦੀ ਅਕਲ ਕਿੱਥੇ ਗਈ ਜੋ ਕੀੜੀਆਂ ਦੇ ਢੇਰ ਤੇ ਬੈਠਾ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਇਹਦੀ ਬੇਵਕੂਫੀ ਨਹੀਂ ਸਗੋਂ ਸਮਝਦਾਰੀ ਆ, ਕਿਉਂਕਿ ਜਿਵੇਂ ਇਨਸਾਨਾਂ ਵਿੱਚ ਫੰਗਲ ਇਨਫੈਕਸ਼ਨ ਹੋ ਜਾਂਦੀ ਆ ਤੇ ਆਪਾਂ ਐਂਟੀ ਫੰਗਲ ਕਰੀਮ ਜਾਂ ਪਾਊਡਰ ਦਾ ਯੂਜ਼ ਕਰਦੇ ਆ, ਉਸੇ ਤਰ੍ਹਾਂ ਇਹ ਕਾਂ ਆਪਣੀ ਕੀੜੀਆਂ ਤੋਂ ਸਰਵਿਸ ਕਰਵਾ ਰਿਹਾ। ਅਸਲ 'ਚ ਕੀੜੀਆਂ ਫਾਰਮਿਕ ਐਸਿਡ ਰਿਲੀਜ਼ ਕਰਦੀਆਂ ਜੋ ਨੈਚੁਰਲੀ ਐਂਟੀ ਪੈਰਾਸਾਈਟ ਦਾ ਕੰਮ ਕਰਦਾ।